हाँ जी दोस्तों, सारयां नूं सति श्री अकाल। स्वागत करते हैं तुहाडा राज संधू फार्मिंग दे विच। अज खड़े हां दोस्तों पिंड उबोके, तहसील पट्टी, जिला श्री तरन तारण साहब। वीर जोधे कोल आए हां दोस्तों। वैसे अज जिन्ने पशु तुहानूं दिखाउणे आ बिल्कुल घरेलू घर दे पशु आ, कोई व्यापार दा पशु वैसे नहीं गा। फिलहाल घर दे पशु वीर सेल करदा पिया। इस वीडियो दे विच दोस्तों चार एनीमल तुहानूं दिखाउणे आ, दो कट्टे दिखा दांगे ਤੇ ਇੱਕ ਮੱਝ ਦਿਖਾਵਾਂਗੇ, ਇੱਕ ਝੋਟੀ ਦਿਖਾਵਾਂਗੇ। ਹੈਵੀ ਬਾਡੀ ਵੇਟ ਦੀ ਆ, ਵਜਨ ਲੋਡ ਪੂਰਾ ਝੋਟੀ ਦਾ। ਇੱਕ ਪਹਿਲਾ ਸੂਆ ਪਲੂਨੋ ਵਹਿਰ ਸੁਣ ਜਾ ਰਹੀ ਹੈ, ਉਹ ਵਹਿਰ ਦੀ ਡਿਟੇਲ ਵੀ ਆਪਾਂ ਲੈ ਲਾਂਗੇ, ਠੀਕ ਆ ਜੀ। ਸੋ ਟੋਟਲ ਚਾਰ ਨਾਗ ਆ, ਅਤੇ ਖਾਸ ਵਿਜਿਟ ਤੁਸੀਂ ਪਿੰਡ ਉਬੋ ਕੇ ਕਰਨੀ ਆ। ਪੱਟੀ ਤੋਂ ਵੀ ਜਿਹੜੀ ਦੋਸਤੋ ਤੁਸੀਂ ਵਿਜਿਟ ਕਰ ਸਕਦੇ ਜੇ ਪਿੰਡ ਬਾਹਮਣੀ ਵਾਲੇ ਤੋਂ, ਅਤੇ ਬਾਹਮਣੀ ਵਾਲੇ ਪਿੰਡ ਤੋਂ ਇੱਕ ਸੜਕ ਨਿਕਲਦੀ ਆ ਪਿੰਡ ਉਬੋ ਕੇ ਨੂੰ, ਠੀਕ ਆ ਜੀ। ਅਤੇ ਜਮਾਲਪੁਰ ਪਿੰਡ ਬਿਲਕੁਲ ਨਜ਼ਦੀਕ ਆ, ਕੈਰੋਂ ਪਿੰਡ ਦੀ ਵੀ ਦੂਰੀ ਥੋੜ੍ਹੀ ਆ ਇਸ ਪਿੰਡ ਤੋਂ, ਤਾਂ ਬਿਲਕੁਲ ਨੇੜੇ ਪੱਟੀ ਸ਼ਹਿਰ ਲੱਗਦਾ। ਅਤੇ ਆਓ ਆਪਣੇ ਘਰ ਤੁਸੀਂ ਨਰਕ ਪਰਖ ਕਰੋ। ਜਿੰਨੇ ਵੀ ਪਸ਼ੂ ਆਪਾਂ ਤੁਹਾਨੂੰ ਦਿਖਾਵਾਂਗੇ ਦੋਸਤੋ, ਜਿਹੜਾ ਕੋਈ ਪਸ਼ੂ ਦੁਧਾਰੂ ਪਸ਼ੂ ਆ, ਠੀਕ ਆ ਜੀ, ਦੁੱਧ 'ਤੇ ਚੱਲਣ ਵਾਲੇ ਪਸ਼ੂ ਆ, ਕੋਈ ਗੱਭਣ ਪਸ਼ੂ ਲੈ ਕੇ ਜਾਂਦਾ ਵੀਰ, ਅਤੇ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਆ, ਉਹ ਆਪਣੀ ਯਕੀਨੀ ਬਣਾ ਲਿਓ, ਠੀਕ ਆ ਜੀ। ਅਤੇ ਵੈਸੇ ਝੋਟੀ ਵੀ ਚੰਗੀ ਖਰੀ ਤੁਹਾਨੂੰ ਦਿਖਾਵਾਂਗੇ। ਦੋ ਕੱਟੇ ਆ ਜਿਹੜੇ ਵੀਰ ਨੇ ਕਿ ਮਾਲ ਪਸ਼ੂਆਂ ਦੇ ਵਿੱਚ ਰੱਖਣੇ ਆ ਕੱਟੇ ਲੋੜੀਦੇ ਆ, ਠੀਕ ਆ ਜੀ, ਜ਼ਰੂਰਤ ਆ, ਅਤੇ ਦੋ ਕੱਟੇ ਦਿਖਾ ਦਾਂਗੇ ਤੁਹਾਨੂੰ। ਉਮਰ ਏਜ ਕਿੰਨੀ ਹੈਗੀ ਨਾ ਕੱਟਿਆਂ ਦੀ, ਉਹ ਆਪਾਂ ਵੀਰ ਜੋਧੇ ਤੋਂ ਪੁੱਛ ਕੇ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਠੀਕ ਆ ਜੀ। ਅਤੇ ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ ਇਹਨਾਂ ਪਸ਼ੂਆਂ ਦੀ, ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਆਓ ਕਰਦੇ ਆ ਗੱਲਬਾਤ ਸਾਂਝੀ, ਪੁੱਛਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਜੋਧੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਵੀਰ ਜੀ? ਵਧੀਆ ਜੀ, ਵਧੀਆ, ਬਹੁਤ ਵਧੀਆ। ਅੱਛਾ ਜੋਧੇ ਬਾਈ, ਅੱਜ ਜਿੰਨੇ ਵੀ ਆਪਾਂ ਪਸ਼ੂ ਦਿਖਾ ਰਹੇ ਹਾਂ ਘਰੇਲੂ ਘਰਦੇ ਹੀ ਆ? ਹਾਂਜੀ, ਘਰਦੇ। ਕੋਈ ਸੇਲ ਪਰਚੇਜ ਦਾ ਕੰਮ ਪਹਿਲਾਂ ਕਰਦੇ ਰਹੇ ਜਾਂ ਕਿਹਦੇ ਵਿੱਚ? ਘਰ ਦਾ ਕੋਈ ਮਤਲਬ ਸੇਲ ਪਰਚੇਜ ਦਾ ਕੋਈ ਕੰਮ ਨਹੀਂ ਆ ਜੀ, ਘਰਦੇ ਹੀ ਪਸ਼ੂ ਆਪਣੇ, ਘਰਦੇ ਸਾਂਭੇ ਹੋਏ ਪਸ਼ੂ ਆ, ਉਹ ਵੀ ਵਿਹੜੇ ਆਪਾਂ ਨਿੱਕੀ ਜਿਹੀ ਹੋਈ ਪਾਲੀ ਆ। ਠੀਕ ਆ ਜੀ। ਤੇ ਮਤਲਬ ਵੀ ਸਾਫ਼ ਸੰਭਾਲ ਆਪਦੀ ਕਰਦੇ ਹਾਂ ਜੀ। ਠੀਕ ਆ ਜੀ। ਦੋਸਤੋ ਘਰੇਲੂ ਘਰ ਦੇ ਵਿੱਚੋਂ ਇਹ ਆਪਾਂ ਅੱਜ ਕਵਰੇਜ ਕਰਨ ਜਾ ਰਹੇ ਹਾਂ, ਠੀਕ ਆ ਜੀ। ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਸੀਗਾ ਅਤੇ ਫਿਲਹਾਲ ਵੀਰ ਨੇ ਆਪਦੀ ਜ਼ਬਾਨੀ ਵੀ ਦੱਸ ਦਿੱਤਾ, ਠੀਕ ਆ। ਅਤੇ ਦੋ ਨਾਗ ਨੇ ਜਿਹੜੇ ਆਪਾਂ ਤੁਹਾਨੂੰ ਦਿਖਾਵਾਂਗੇ, ਵੱਡੇ ਐਨੀਮਲ, ਠੀਕ ਆ ਜੀ, ਬਿਲਕੁਲ ਸੂਣ ਦਾ ਨੇੜ ਆ, ਅਤੇ ਦੋ ਕੱਟੇ ਆ। ਅਤੇ ਸ਼ੁਰੂਆਤ ਬਈ ਜੋਧੇ ਆਪਾਂ ਇੱਥੋਂ ਹੀ ਕਰ ਲਈਏ, ਤੁਸੀਂ ਆ ਜਾਓ ਮਾੜਾ ਜਿਹਾ ਨੇੜੇ, ਇਸ ਝੋਟੀ ਤੋਂ ਕਰ ਲਈਏ। ਇਹ ਝੋਟੀ ਕਿੰਨਵਾਂ ਸੂਆ ਸੂਣ ਵਾਲੀ ਆ? ਇਹ ਵੀਰ ਜੀ ਦੂਜੇ ਸੂਏ ਸੂਣੀ ਜੀ ਇਹ ਝੋਟੀ। ਅੱਛਾ ਜੀ, ਠੀਕ ਆ ਜੀ। ਤੇ 10-12 ਲੀਟਰ ਦੁੱਧ ਮਤਲਬ ਅੱਗੇ ਦਿੰਦੀ ਰਹੀ ਆ, ਤੇ ਹੁਣ ਹੋ ਸਕਦਾ ਵੀ ਦੂਜੇ ਸੂਏ ਵੱਧ ਹੀ ਕੱਢੂਗੀ। ਠੀਕ ਆ ਜੀ। ਹਾਂਜੀ, ਹੁਣ ਦੂਜਾ ਸੂਆ ਜੀ? ਹਾਂਜੀ, ਦੂਜਾ ਸੂਆ ਜੀ। ਠੀਕ ਆ। ਦਿਨ ਕਿੰਨੇ ਕੁ ਰਹਿ ਗਏ ਹਜੇ ਸੂਣ ਚ? ਇਹ ਦਿਨ 4-5 ਦਿਨ ਲੈਂਦੀ ਹੈ, 4-5 ਦਿਨ ਲੈ ਜੂਗੀ ਵੱਧ ਤੋਂ ਵੱਧ। ਠੀਕ ਆ। ਕਿੰਨੇ ਕੀ ਦਿਨ ਖੜੂਗੀ? ਠੀਕ ਆ, ਠੀਕ ਆ। ਹਾਰਵਰਿਆ ਹੀ ਆ ਵੈਸੇ? ਹਾਂਜੀ, ਹਾਰਵਰਿਆ ਹੀ, ਬਹੁਤ ਵਧੀਆ ਝੋਟੀ ਆ ਜੀ। ਲੰਬਾ ਸਮਾਂ ਮਿਲਦੀ ਰਹੀ ਆਪਣੇ ਕੋਲ? ਹਾਂਜੀ, ਲੰਮਾ ਸਮਾਂ ਵਧੀਆ ਦੁੱਧ ਦਿੰਦੀ ਰਹੀ ਆ ਜੀ। ਠੀਕ ਆ। ਲਓ ਦੋਸਤੋ, ਪਹਿਲੇ ਸੂਏ ਵੀਰ ਨੇ ਦੱਸਿਆ ਵੀ ਕੋਈ 11-12 ਕਿ ਲੀਟਰ ਦੁੱਧ ਚਵਾਇਆ ਇਸ ਝੋਟੀ ਨੇ। ਹੁਣ ਦੂਜਾ ਸੂਆ ਸੁਣ ਜਾ ਰਹੀ ਹੈ, ਬਿਲਕੁਲ ਤਿਆਰੀ 'ਤੇ ਆ। 5 ਲੈ ਜੇ, 4 ਦਿਨ ਲੈ ਜੇ, ਇੱਥੇ ਕੁ ਸਮਾਂ ਲੈ ਜੂਗੀ। ਬਾਕੀ ਵਜਨ ਲੋਡ ਤੁਸੀਂ ਵੇਖ ਕੇ ਚੈੱਕ ਕਰ ਲਓ, ਫੁੱਲ ਬੜਾ ਫੁੱਲ ਵਜਨਦਾਰ ਆ, ਠੀਕ ਆ ਜੀ। ਕੱਦ ਵੀ ਵੱਡਾ, ਪੁੱਠੇ ਤੋਂ ਤੁਸੀਂ ਵੇਖੋਗੇ ਪੂਰੀ ਉਚਾਈ ਆ, ਠੀਕ ਆ ਜੀ। ਅਤੇ ਹੈ ਤਿਆਰੀ ਹੈ, ਮੁਕੰਮਲ ਪੂਰੀ ਹੈ। ਵੈਸੇ ਕੋਈ 2 ਦਿਨ, 4 ਦਿਨ, 3 ਦਿਨ ਕੱਢ ਗਈ ਅਤੇ ਲੇਵੇ ਹਵਾਨੇ ਤੋਂ ਆਪਾਂ ਥੋੜ੍ਹੀ ਹੋਰ ਆਸ ਕਰਦੇ ਹਾਂ ਵੀ ਹੋਰ ਬਣ ਜੂਗੀ। ਬਾਕੀ ਆਹ ਤੁਸੀਂ ਵੇਖੋ ਬਿਲਕੁਲ ਨੇੜੇ ਤੋਂ। ਠੀਕ ਹੈ ਜੀ, ਠੀਕ ਹੈ। ਅਤੇ ਬਣਦੀ ਥਣਦੀ ਤੁਸੀਂ ਦੱਸਿਆ ਸੀ ਵੀ ਜਿਵੇਂ ਕੋਈ 4-5 ਕੁ ਦਿਨ 4 ਕੁ ਦਿਨ ਰਹਿ ਗਏ ਤੇ ਨੇੜੇ ਬਣਦੀ ਹੈ ਪੂਰੀ, ਥੋੜ੍ਹੀ ਤਿਆਰੀ ਪੂਰੀ ਨੇੜੇ ਕਰਦੀ ਹੈ। ਠੀਕ ਹੈ, ਲਿਆ ਵੀਰ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾਈਏ ਸੂਆ ਦੋਸਤੋ। ਦੂਜਾ ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਦੇ ਹਾਂ, ਸੂਆ ਦੂਜਾ ਚੌੜੇ ਪਿੱਠਪੁੜੇ ਦੇ ਵਿੱਚ ਆ, ਵੱਡੇ ਕੱਦਬੋਤ ਦੇ ਵਿੱਚ, ਅਤੇ ਦੂਜਾ ਸੂਆ ਇਹ ਝੋਟੀ ਸੂਣ ਜਾ ਰਹੀ ਹੈ। ਠੀਕ ਆ, ਲੈ ਵੀਰ ਤੋਰ ਦੇ ਇੱਕ ਵਾਰੀ, ਲੰਬਾ ਦਿਖਾ ਦਈਏ। ਆਹ ਦੇਖੋ ਜੀ,
ਤੋ ਪਲੀ ਪਲੋਸੀ ਪੂਰੀ ਆ ਦੋਸਤੋ, ਠੀਕ ਆ ਜੀ। ਸੇਵਾ ਵੈਸੇ ਝਲਕਾਂ ਮਾਰ ਮਾਰ ਦਿਸ ਰਹੀ ਆ, ਥੋੜਾ ਜਿਹਾ ਲੰਮਾ ਤੋਰਦੀ ਆ ਇੱਕ ਵੀਰ, ਠੀਕ ਆ। ਚੰਗੀ ਸਾਂਭੀ ਸੰਭਾਲੀ ਆ ਵੀਰ ਉਹਨਾਂ ਨੇ, ਕੋਈ ਸੇਵਾ ਦੇ ਵਿੱਚ ਸ਼ੱਕ ਨਹੀਂ ਗਾ ਤੇ ਕਿਸੇ ਪਾਸਿਓਂ ਨਹੀਂ ਖੁੰਝੀ ਕਰਮ ਵਾਲੀ। ਥਾਣ ਭਾਂਡੇ ਦੀ ਵੀ ਪੂਰੀ ਖਬਰਦਾਰ ਆ। ਜੇਕਰ ਦੋਸਤੋ ਮੈਂ ਪਹਿਲਾਂ ਜ਼ਿਕਰ ਕੀਤਾ ਵੀ 2-4-4-5 ਦਿਨ ਕੱਢਦੀ ਆ ਤੇ ਬਿਲਕੁਲ ਨੇੜੇ ਜੇ ਕਈ ਪਸ਼ੂ ਬਣਨਾ ਸਟਾਰਟ ਹੁੰਦੇ ਆ, ਉਸ ਅਕੋਰਡਿੰਗ ਤੁਸੀਂ ਵੇਖ ਸਕਦੇ ਜੇ ਵੀ ਬਿਲਕੁਲ ਤਿਆਰੀ ਕਰਨੀ ਪੂਰੀ ਸ਼ੁਰੂ ਕੀਤੀ ਆ ਤੇ 5-4 ਦਿਨਾਂ ਦੇ ਵਿੱਚ ਪੂਰੀ ਤਿਆਰੀ ਮੁਕੰਮਲ ਕਰ ਲੂਗੀ, ਠੀਕ ਆ। ਆਹ ਲਿਓ ਜੀ, ਆ ਤੋਰ ਲਓ ਜੀ। ਲਓ ਜੀ ਮੋੜ ਲਈ ਜੀ, ਠੀਕ ਆ। ਠੀਕ ਹੈ ਜੀ, ਸੋਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਥਣ ਦਿਖਾ ਰਹੇ ਹਾਂ, ਬਾਕੀ ਸੈਜ ਸੂਜ ਥਣਾਂ ਦਾ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੀ। ਨਖੇੜ ਜਿਵੇਂ ਜਿਵੇਂ ਦੋਸਤੋ ਹਜੇ 2-4 ਦਿਨਾਂ ਦੇ ਵਿੱਚ ਲੇਵਾ ਭਰਿਆ, ਉਵੇਂ ਉਵੇਂ ਨਖੇੜ ਬਿਲਕੁਲ ਹੋਰ ਨਿਕਲ ਕੇ ਸਾਹਮਣੇ ਆਊਗਾ, ਠੀਕ ਆ ਜੀ। ਵੈਸੇ ਥਣ ਮੋਟੇ ਆ ਅਤੇ ਕੋਈ ਵੀਰ ਆਪਣੀ ਤਿੱਪ ਕੇ ਤਸੱਲੀ ਕਰ ਸਕਦੇ ਹੋ, ਠੀਕ ਆ। ਅਤੇ ਬਾਈ ਜੋ ਇਹਦੀ ਡਿਮਾਂਡ ਕੀ ਕਰਦੇ ਆ, ਕੀ ਮੁੱਲ ਰੱਖਿਆ ਹੋਇਆ ਇਹਦਾ? ਸੰਧੂ ਸਾਹਿਬ ਇਹਦਾ ਆਪਾਂ 1.25 ਲੱਖ ਰੁਪਇਆ ਮੰਗਦੇ ਹਾਂ ਜੀ। ਅੱਛਾ ਜੀ, ਅਤੇ ਮੰਗਣ ਨੂੰ ਤੇ ਭਾਵੇਂ 1.5 ਲੱਖ ਵੀ 1.35 ਮੰਗੀ ਜਾਈਏ, ਬਿਲਕੁਲ ਜੀ ਬਿਲਕੁਲ, ਪਰ ਜੋ ਜਾਇਜ਼ ਮੁੱਲ ਆ ਉਹ ਆਪਾਂ ਮੰਗਦੇ ਹਾਂ ਤੇ 1-20 ਦੀ ਛੱਡ ਦਾਂਗੇ ਜੀ। ਠੀਕ ਹੈ, ਹਾਂਜੀ 1-20 ਦੀ, ਹਾਂਜੀ 1-20 ਦੀ ਛੱਡ ਦਾਂਗੇ। ਚਲੋ ਕੋਈ ਨੀ, ਜੇ ਬਾਕੀ ਤੁਸੀਂ ਆਏ ਜੇ ਤੇ ਆਪਾਂ ਮਾਨ ਤਾਨ ਕਰ ਲਾਂਗੇ ਉਹਦੇ ਵਿੱਚੋਂ ਹੀ। ਪਹਿਲੀ ਵੀਡੀਓ ਆਪਣੀ, ਪਹਿਲੀ ਵੀਡੀਓ ਆਪਣੀ, ਪਹਿਲੀ ਵਾਰ ਤੁਹਾਨੂੰ ਸੱਦਿਆ ਵਾ ਤੇ ਇਹ ਆ ਵੀ ਆਪਾਂ ਮਾਨ ਤਾਨ ਕਰ ਦਾਂਗੇ ਜਿਹੜਾ ਵੀਰ ਆਊਗਾ। ਬਿਲਕੁਲ, ਤੇ ਆਪ ਦੋਸਤੋ ਪੂਰੀ ਸਭੀ ਸੰਭਾਲੀ ਆ ਵੀਰ ਉਹਨਾਂ ਨੇ ਝੋਟੀ, ਠੀਕ ਆ। ਤੇ 1.25 ਲੱਖ ਡਿਮਾਂਡ ਤੇ 1-20 ਦੀਆਂ ਦੇ ਵੀ ਦੇ ਦਿਆਂਗੇ। ਉਹਦੇ ਵਿੱਚੋਂ ਵੀ ਕੋਈ ਵੀਰ ਫੋਨ ਕਰੋ, ਚੀਜ਼ ਆਪਣੀ ਬਿਲਕੁਲ ਪਸੰਦ ਕਰੋ, ਠੀਕ ਹੈ ਜੀ। ਨਰਕ ਪਰਖ ਕਰੋ, 1-20 ਦੇ ਵਿੱਚੋਂ ਵੀ ਕੋਈ ਬਣਦਾ ਸਰਦਾ ਜੇ ਹੋ ਸਕਿਆ ਤੇ ਮਾਨ ਤਨ ਮੌਕੇ ਤੇ ਹੋ ਜਾਊਗਾ, ਠੀਕ ਆ। ਸੋ ਬਾਕੀ ਝੋਟੀ ਚੰਗੀ ਆ, ਜੰਮੀ ਭਲੀ ਚੰਗੀ ਆ, ਬਾਕੀ ਇੱਥੇ ਆਣ ਕੇ ਤੁਸੀਂ ਦੇਖ ਹੀ ਲੈਣੀ ਆ ਵੱਡੇ ਕੱਦਕਾਠ ਦੇ ਵਿੱਚ ਆ। ਅੱਛਾ ਬਾਈ, ਜੋ ਤੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਗਈ ਬੈੜ, ਇਹ ਵੀ ਘਰ ਦੀ ਘਰੇਲੂ ਬੈੜ ਹੀ ਆਪਣੇ? ਇਹ ਵੀਰ ਜੀ ਘਰੇਲੂ ਬੈੜ ਆਪਣੀ। ਅੱਛਾ ਜੀ, ਤੇ ਇਹ ਪਹਿਲਾ ਸੂਆ ਹੀ ਆਇਆ ਜੀ। ਅੱਛਾ ਜੀ, ਹਾਂਜੀ। ਅਬ ਦੋਸਤੋ ਪਹਿਲਾ ਸੂਆ ਇਹ ਬੈੜ ਸੁਣ ਜਾ ਰਹੀ ਆ ਤੇ ਪਲੂਣ ਵੱਛੀ ਨੇ ਸੁਣਾ, ਪਹਿਲਾ ਸੂਆ ਸੁਣਾ, ਠੀਕ ਆ ਜੀ। ਤੇ ਦਿਨ ਇਹਦੇ ਕਿੰਨੇ ਕੁ ਪਏ ਅਜੇ ਸੁਣ ਚ? ਵੀਰ ਜੀ ਇਹਦੇ ਵੀ 5 ਕੁ ਦਿਨ ਹੀ ਲਾ ਲਓ, 4-5 ਦਿਨ ਹੀ ਆ ਜੀ। 4-5 ਕੁ ਦਿਨ ਦਾ ਸਮਾਂ ਲਿਆ ਵੀਰੇ, ਵੀ ਖੋਲ ਕੇ ਇੱਕ ਵਾਰੀ ਬਾਹਰ ਕੱਢ ਲਈਏ ਇੱਧਰ। 4-5 ਕੁ ਦਿਨ ਦਾ ਸਮਾਂ ਦੋਸਤੋ ਬਾਕੀ ਆ ਸੂਣ ਦੇ ਵਿੱਚ। ਡੱਬੀ ਬੈੜ ਆ, ਪ੍ਰਿੰਟ ਪ੍ਰੁੰਟ ਬਿਲਕੁਲ ਤੁਹਾਡੇ ਸਾਹਮਣੇ, ਸੋ ਚੰਗੇ ਪ੍ਰਿੰਟ ਦੇ ਵਿੱਚ ਆ ਤੇ ਹੱਥੀ ਵੀ ਇਹਨਾਂ ਦਾ ਪਾ ਲਈ, ਠੀਕ ਆ ਜੀ। ਬਿਲਕੁਲ ਫਾਰਮ ਦੇ ਉੱਪਰ ਜਿਹੜੀ ਹੱਥੀ ਜੰਮੀ ਪਲੀ ਆ। ਸੋ ਬਾਕੀ ਤਿਆਰੀ ਤੇ ਹੁਣ ਕੋਈ 5-4 ਦਿਨ ਹਜੇ ਕੱਢਦੀ ਆ, ਠੀਕ ਆ। 5-4 ਦਿਨ ਹਜੇ ਇੱਥੇ ਲੈ ਕੇ ਜਾਊਗੀ। ਬਾਕੀ ਨਿੱਕੇ ਜੇ ਕੰਨ ਕੁੰਨ ਦੀ ਗੱਲ ਕਰ ਲਈਏ, ਬਿਲਕੁਲ ਛੋਟੇ ਸਮਾਲ ਸਾਈਜ਼ ਵਿੱਚ ਕੰਨ ਆ, ਬੋਦੀ ਵਾਲੀ ਬੈੜ ਆ ਲਓ ਜੀ, ਠੀਕ ਆ ਜੀ। ਤੇ ਲਵੀ ਆ, ਉਮਰ ਵਾਈਜ਼ ਵੀ ਆਪਾਂ ਵੇਖੀਏ ਤੇ ਬਿਲਕੁਲ ਲਵੀ ਆ। ਨਖੇੜ ਆਪਸੀ ਥਣਾਂ ਦਾ ਸੋਹਣਾ, ਠੀਕ ਆ ਜੀ। ਆਹ ਬੈਕ ਸਾਈਡ ਤੋਂ ਤੁਹਾਨੂੰ ਥਣ ਦਿਖਾ ਰਹੇ ਹਾਂ। ਹਾਂ ਲਿਆਓ ਜੀ, ਇੱਧਰ ਮੋੜ ਕੇ ਨਾ ਇੱਕ ਲੰਮਾ ਤੋੜ ਕੇ ਦਿਖਾ ਦਈਏ।
ਠੀਕ ਹੈ ਜੀ। ਜਦੋਂ ਬਈ ਇੱਕ ਤੁਸੀਂ ਮਾੜਾ ਜ਼ਿਕਰ ਕੀਤਾ ਸੀਗਾ ਵੀ ਨਾਲ ਇੱਕ ਸਰੂ ਲੱਗਾ ਮਗਰਲੇ ਥਣ ਦੇ, ਤੇ ਤੇਪਣ ਤੋਪਣ ਦੇ ਵਿੱਚ ਕੋਈ ਸਿਮਦਾ ਤਾਂ ਨਹੀਂ? ਨਹੀਂ ਨਹੀਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਜਿੱਦਾਂ ਮਰਜ਼ੀ ਚੈੱਕ ਕਰਕੇ ਲੈ ਕੇ ਜਾਓ, ਸਾਡੀ ਆਪਣੀ ਜ਼ਿੰਮੇਵਾਰੀ ਹੈ, ਤਸੱਲੀ ਕਰਕੇ ਆਪਦੀ ਖੜੋ, ਕੋਈ ਇਹੋ ਜਿਹਾ। ਬਿਲਕੁਲ ਜੀ ਬਿਲਕੁਲ, ਕਿਉਂਕਿ ਆਪਾਂ ਦੂਰੋਂ ਨੇੜੇ ਕੋਈ ਵੀਰ ਇੱਥੇ ਆ ਜੇ ਬਾਅਦ ਵਿੱਚ ਇੱਥੇ ਅਣਖ ਕੇ ਵੀਰ ਸਰੂ ਲੱਗਾ, ਹਨਾ। ਅਬ ਤੁਸੀਂ ਇੱਕ ਮਗਰਲੇ ਥਣ ਦੇ ਨਾਲ ਆ ਸਰੂ ਤੁਸੀਂ ਦੇਖ ਰਹੇ ਜੇ, ਆ ਸਰੂ ਲੱਗਾ, ਠੀਕ ਹੈ ਜੀ। ਤੇ ਵੈਸੇ ਇਹਨੇ ਚੱਲਣਾ ਤਾਂ ਕੀ ਹੁੰਦਾ, ਵੈਸੇ ਮਾੜਾ ਮੋਟ ਹੱਥ ਦੇ ਵਿੱਚ ਕੋਈ ਇੱਕ ਅੱਧੀ ਬੂੰਦ ਸਿਮ ਸਕਦੀ ਆ, ਫਿਲਹਾਲ ਆ ਵਿਖਾਉਣਾ ਆਪਣਾ ਫਰਜ਼ ਬਣਦਾ। ਤੇ ਫਿਲਹਾਲ ਬਾਕੀ ਥਾਣੇ ਵੀ ਕਾਫੀ ਸਾਫ਼ ਸੁਥਰੀ ਆ, ਵੈਸੇ ਚਾਰ ਥਾਣੀਆਂ ਪੂਰੇ ਲੰਬੇ, ਬਾਕੀ ਬੈਕ ਸਾਈਡ ਤੇ ਕਿਸੇ ਤਰ੍ਹਾਂ ਦੀ ਕੋਈ ਫੋਟ ਨਹੀਂ ਹੈਗੀ। ਤੇ ਥਾਣੇ ਨਾਲ ਬੇਸ਼ੱਕ ਇੱਕ ਸਰੂ ਲੱਗਾ, ਉਹ ਆਪਾਂ ਦੱਸ ਦਿੰਦੇ ਹਾਂ ਬਿਲਕੁਲ ਵਿੱਚੇ ਤੁਹਾਨੂੰ। ਬਾਕੀ ਨਖੇੜ ਆਪਸੀ ਥਾਣਾ ਦਾ ਸੋਹਣਾ ਹੈ, ਲਓ 45 ਆ ਕਰਮ ਵਾਲੀ, ਬਾਕੀ ਪਹਿਲਾ ਸੂਆ ਸੋਹਣੀ ਆ, ਠੀਕ ਆ। ਲੈ ਵੀਰ ਤੌਰ ਤੇ ਠੀਕ ਆ ਜੀ, ਲੈ ਆਈਏ। ਅੱਛਾ ਜਦੋਂ ਵੀਰ ਇਹਦਾ ਫਿਰ ਕੀ ਮੁੱਲ ਕਰਦੇ ਪਏ ਜੇ, ਕੀ ਡਿਮਾਂਡ ਕਰਦੇ ਬੈਠ ਦੇ ਵੀਰ ਜੀ? ਇਹਦਾ ਆਪਾਂ ਮੁੱਲ 60,000 ਰੁਪਇਆ ਕਰਦੇ ਜੀ। ਠੀਕ ਹੈ ਜੀ, ਠੀਕ ਆ। ਤੇ ਮੰਗਣ ਨੂੰ ਭਾਵੇਂ ਜਿੰਨੇ ਮਰਜ਼ੀ ਮੰਗੀ ਜਾਈਏ, ਜਿੰਨੇ ਦਾ ਡੰਗਰ ਹੈਗਾ ਉਸ ਹਿਸਾਬ ਨਾਲ ਹੀ ਆਪਾਂ ਰੇਟ ਮੰਗਦੇ ਹਾਂ ਕਿ ਨਹੀਂ? ਹਾਂ ਬਿਲਕੁਲ, ਹਨਾ। ਤੇ 55,000 ਦੀ ਆਪਾਂ ਵੈਟ ਦੇ ਦਾਂਗੇ, 55,000 ਦੀ। ਹਾਂਜੀ 55,000 ਦੀ ਫਾਈਨਲ ਦੇ ਦਾਂਗੇ, ਵਿੱਚੋਂ ਇਹ ਆ ਵੀ ਚਲੋ ਮਾਨ ਤਾਨ ਕੁਛ ਹੋ ਜਾਊਗਾ। ਬਿਲਕੁਲ, ਤੇ ਬਾਕੀ ਮਾਨ ਤਾਨ ਹੋਊਗਾ ਥੋੜਾ ਬਹੁਤਾ, ਤੇ 55,000 ਦੀ ਆਪਾਂ ਵੈਟ ਦੇ ਦਾਂਗੇ। ਠੀਕ ਹੈ ਜੀ, ਹਾਂਜੀ। ਲਓ ਦੋਸਤੋ 55,000 ਦੀ ਵੈਟ ਤੁਹਾਨੂੰ ਮਿਲ ਜੂਗੀ, ਬਾਕੀ ਵੈਟ ਤੁਸੀਂ ਪ੍ਰੋਪਰ ਦੇਖ ਲਈ ਆ, ਠੀਕ ਆ। ਤੇ ਹੈ ਸੂਣ ਦੀ ਬਿਲਕੁਲ ਤਿਆਰੀ ਆ, 5-4 ਕੁ ਦਿਨ ਹਜੇ ਕੱਢਦੀ ਕਰਮ ਵਾਲੀ, ਬਿਲਕੁਲ ਕੰਪੈਕਟ ਆਰਡਰ ਦੇ ਵਿੱਚ ਆ, ਫਿਕਸ ਆਰਡਰ ਆ, ਠੀਕ ਆ। ਤੇ ਬਾਕੀ ਪਸੰਦ ਆਊਗੀ, ਰੰਗ ਰੂਪ ਚੰਗਾ ਸੋਹਣਾ ਵੱਛੀ ਦਾ, ਤੇ 55,000 ਜੀ ਇਸ ਨੂੰ, ਠੀਕ ਆ ਜੀ। 60,000 ਡਿਮਾਂਡ ਕੀਤੀ ਆ। ਇਸ ਤੋਂ ਬਾਅਦ ਦੋ ਨਾਗ ਜਿਹੜੇ ਬਿਲਕੁਲ ਛੋਟੇ ਤੁਹਾਨੂੰ ਦਿਖਾ ਦਿੰਦੇ ਹਾਂ, ਕੋਈ ਸਾਲ 1.5 ਸਾਲ ਦੇ ਵਿੱਚ ਜਿਹੜੇ ਇਹਨਾਂ ਦੀ ਉਮਰ ਹੋਊਗੀ, ਬਾਕੀ ਪੁੱਛ ਲੈਂਦੇ ਆਪਾਂ। ਅੱਛਾ ਵੀਰ, ਜਦੋਂ ਬਈ ਇਹ ਦੋ ਕੱਟੇ ਆਪਣੇ ਕੋਲ ਵਿਕਾਊਗਾ, ਤੇ ਦੋਵਾਂ ਦੀ ਕੱਟਿਆਂ ਦੀ ਉਮਰ ਦੱਸ ਦਈਏ, ਇੱਕ ਤਾਂ ਪਹਿਲਾਂ ਜਿਹੜਾ ਛੋਟਾ ਕੱਟਾ ਇਹਦੀ ਉਮਰ ਕਿੰਨੀ ਕੇ? ਇਹਦੀ ਵੀਰ ਜੀ 10 ਮਹੀਨੇ ਇਹਦੀ ਉਮਰ ਹੈਗੀ ਆ ਜੀ। ਇਹ 10 ਮਹੀਨੇ ਦਾ ਛੋਟਾ ਵੱਡਾ, ਤੇ ਇਹਦੀ ਵੀਰ ਜੀ ਸਾਲ ਤੋਂ 2 ਮਹੀਨੇ ਉੱਤੇ ਆ ਜੀ। ਠੀਕ ਆ ਜੀ, ਹਾਂਜੀ। ਲਓ ਇਹ ਚ ਕੋਈ 14 ਕੁ ਮਹੀਨਿਆਂ ਦਾ ਲਾਲੇ? ਹਾਂਜੀ, ਇਹ 14 ਕੁ ਦਾ ਲਾਲੇ, ਤੇ 10 ਕੁ ਦਾ, ਇਹ 10 ਕੁ ਮਹੀਨਿਆਂ ਦਾ, ਹਨਾ। ਹਾਂਜੀ, ਲਓ ਦੱਸੋ, 1 ਸਾਲ ਤੋਂ 2 ਕੁ ਮਹੀਨੇ ਘੱਟ ਆ ਉਮਰ ਕੱਟੇ ਦੀ, ਆਹ ਤੁਸੀਂ ਛੋਟਾ ਦੇਖ ਰਹੇ ਜੇ, 1 ਸਾਲ ਤੋਂ 2 ਕੁ ਮਹੀਨੇ ਵੱਧ ਆ, ਠੀਕ ਆ ਜੀ। ਇਹ 14 ਕੁ ਮਹੀਨਿਆਂ ਦਾ ਮੰਨ ਲਓ, ਉਹ 10 ਮਹੀਨਿਆਂ ਦਾ, ਠੀਕ ਆ ਜੀ। ਤੇ ਬਾਕੀ ਜਿਹੜਾ ਕੋਈ ਵੀਰ ਅੱਗੇ ਬਿਲਕੁਲ ਘਰੇਲੂ ਆ, ਘਰੇ ਰੱਖਣਾ, ਜਿਹਨੇ ਮਾਲ ਦੇ ਵਿੱਚ ਰੱਖਣੇ ਆ ਪਸ਼ੂ, ਉਹ ਤੁਸੀਂ ਖਾਸ ਤੌਰ ਤੇ ਸੰਪਰਕ ਕਰਿਓ, ਠੀਕ ਆ ਜੀ। ਬਾਕੀ 2 ਨੰਬਰ ਦਾ ਕੋਈ ਵੀਰ ਨਾ ਭਾਵੇਂ ਸੰਪਰਕ ਕਰੇ। ਨਹੀਂ ਨਹੀਂ ਬਿਲਕੁਲ, ਹਾਂਜੀ 2 ਨੰਬਰ ਦਾ, ਕਿਉਂਕਿ ਤੁਸੀਂ ਦੱਸਿਆ ਸੀ ਵੀ ਲੋਕਲ ਲੱਕੜ ਵੀਰ ਕਾਫੀ ਆਉਂਦੇ ਆ, ਜਿਹਨੇ ਘਰੇ ਰੱਖਣਾ ਵਾ, ਜਿਹਨੇ ਸਾਂਭਣਾ ਵਾ, ਉਹ ਬੰਦਾ ਚਲੋ ਸੰਪਰਕ ਕਰ। ਜਦੋਂ ਬਈ ਮੰਨ ਲਾ ਦੋਵੇਂ ਕੱਟੇ ਆ, ਹੈ ਤਾਂ ਵੈਸੇ ਬਲੈਕ ਹੀ ਕੁਝ, ਮਗਰ ਪੂਛ ਪਾਛ ਹੀ ਜਿਹੜੀ ਵਾਈਟ ਆ। ਹਾਂਜੀ ਹਾਂਜੀ, ਕੋਈ ਮਦਰ ਇਹਨਾਂ ਦੇ ਆਪਣੇ ਕੋਲ ਹੀ ਆ, ਮਾਵਾਂ ਇਹਨਾਂ ਦੀਆਂ ਕਿ ਆਪਾਂ ਸੇਲ ਸੂਲ ਕੀਤੀ ਆ ਕਿ ਕੋਲ ਹੀ ਆ? ਨਹੀਂ ਇਹਨਾਂ ਦੀ ਮਾਮਾ ਮਦਰ ਆ ਜਿਹੜੀ, ਉਹ ਸੇਲ ਕਰਤੀ ਆ ਆਪਾਂ। ਅੱਛਾ ਜੀ, ਤੇ ਮਤਲਬ ਇਹ ਆਪਾਂ ਚਲੋ ਕੱਟੇ ਰੱਖੇ ਆ ਵੀ ਸਾਂਭੇ ਹੀ। ਠੀਕ ਆ ਜੀ, ਠੀਕ ਆ, ਤੇ ਚਲੋ ਹੁਣ ਇਰਾਦਾ ਸੀ ਵੀ ਚਲੋ ਵੇਚ ਦਈਏ। ਬਿਲਕੁਲ ਬਿਲਕੁਲ, ਹਾਂਜੀ। ਲਓ ਦੋਸਤੋ, ਜੋੜੀ ਕੱਟਿਆਂ ਦੀ ਇਹ ਵਿਕਾਊ ਆ, ਠੀਕ ਆ ਜੀ। ਇਹ 14 ਮਹੀਨਿਆਂ ਦਾ ਵੱਡਾ ਕੱਟਾ ਜਿਹੜਾ, ਠੀਕ ਆ, ਠੀਕ ਆ ਜੀ, ਠੀਕ ਆ। ਵੱਡਾ ਕੱਟਾ 14 ਮਹੀਨਿਆਂ ਦਾ, 1 10 ਮਹੀਨਿਆਂ ਦਾ, ਸੋ ਦੋਵੇਂ ਕੱਟੇ ਆ। ਬਾਕੀ ਆਹ ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੀ, ਆਹ ਲਓ ਜੀ।
ਠੀਕ ਹੈ। ਅੱਛਾ ਜਦੋਂ ਬਾਈ ਮੰਨ ਲਾ ਦੋਵੇਂ ਇਕੱਠੇ ਆਪਾਂ ਸੇਲ ਕਰਦੇ ਹਾਂ, ਕੀ ਇਹਨਾਂ ਦੀ ਮੁੱਲ ਕੀ ਕੀਮਤ ਰਹੂਗੀ? ਇਕੱਲੇ ਇਕੱਲੇ ਦਾ ਵੀ ਦੱਸ ਦਈਏ, ਸਿੰਗਲ ਸਿੰਗਲ ਦਾ, ਵੱਡੇ ਦਾ ਦੱਸ ਦਈਏ, ਅਲੱਗ ਤੋਂ ਤੇ ਉਹਦਾ ਛੋਟੇ ਦਾ ਅਲੱਗ ਤੋਂ ਦੱਸ। ਇਹਦਾ ਵੱਡੇ ਦਾ ਆਪਾਂ ਮੰਗਦੇ 17,000 ਰੁਪਈਆ। ਅੱਛਾ ਜੀ, ਠੀਕ ਹੈ ਜੀ। ਤੇ ਮੰਗਣ ਨੂੰ ਤੇ ਭਾਵੇਂ 20 ਮੰਗੀ ਜਾਈਏ, ਪਰ ਆਪਾਂ ਲੈਣ ਦੇਣ ਵਾਲੀ ਗੱਲ ਕਰਨੀ ਆ ਵੀ ਇਹਦਾ 17,000 ਫਾਈਨਲ ਹੀ ਆ। 17,000 ਹਾਂ, ਵਿੱਚੋਂ ਚਲੋ ਮਾਨਤਾ ਨੂੰ ਥੋੜਾ ਵਾਧਾ ਹੋ ਜਾਊਗਾ, ਬਾਕੀ 17,000 ਦਾ ਆਪਾਂ ਕੱਟਾ ਦੇਣਾ ਵਾ। ਠੀਕ ਆ ਜੀ, ਠੀਕ ਹੈ ਜੀ। ਛੋਟੇ ਦਾ ਵੀ ਤੇ ਛੋਟੇ ਦਾ ਆਪਾਂ 12,000 ਰੁਪਈਆ ਮੰਗ ਕਰਦੇ ਹਾਂ, ਤੇ ਬਾਕੀ ਇਹ ਆ ਵੀ ਮੌਕੇ ਦੇ ਮਾਨਤਾ ਹੋਊਗਾ, ਇਹਦੇ ਵਿੱਚ ਕੋਈ ਜ਼ਿਆਦਾ ਵੱਡਾ ਮਾਰਜਨ ਨਹੀਂ ਹੈਗਾ, ਤੇ 12,000 ਰੁਪਈਏ ਦਾ ਆਪਾਂ ਦੇ ਦਾਂਗੇ ਛੋਟਾ। ਠੀਕ ਆ ਜੀ, ਹਾਂਜੀ। ਇੱਕ ਦੋਸਤੋ 12,000 ਦਾ ਤੇ ਇੱਕ 17,000 ਦਾ, ਮੈਂ ਟੋਟਲ 29,000 ਬਣਦਾ। ਹਾਂਜੀ ਹਾਂਜੀ। ਤੇ ਜੇਕਰ ਇਕੱਠਾ ਕੋਈ ਲੈ ਲੈਂਦਾ, ਜੋੜੀ ਇਕੱਠੀ ਲੈ ਲੈਂਦੇ ਕਿਸੇ ਨਾ ਵੀਰ? ਇਕੱਠਾ ਲੈ ਲੈਂਦੇ ਆ ਤੇ ਚਲੋ 5,000 ਦੇ ਦੋਵੇਂ ਦੇ ਦਾਂਗੇ, ਹਨਾ, ਜੇ ਇਕੱਠੇ ਲੈਣੇ ਆ। ਇਕੱਠੇ ਦੇ ਵਿੱਚ ਜੇ ਆਡਾ ਆਡਾ ਸਿੰਗਲ ਦਾ ਫਿਰ ਉਹ ਰੇਟ, ਤੇ ਸਿੰਗਲ ਸਿੰਗਲ ਦਾ ਫਿਰ ਉਹ ਰੇਟ ਆ ਜੀ। ਠੀਕ ਆ ਜੀ, ਹਾਂਜੀ। ਤੇ ਉਹਦੇ ਵਿੱਚੋਂ ਥੋੜਾ ਥੋੜਾ ਮੌਕੇ ਦੇ ਮਾਨਤਾਨ ਹੋ ਜੂਗਾ ਵੈਸੇ? ਹਾਂ ਹਾਂਜੀ ਹਾਂਜੀ, ਉਹਨਾਂ 'ਚੋਂ ਮਾਨਤਾਨ ਹੋ ਜੂਗਾ, ਪਰ ਵੀ ਫਾਈਨਲ 'ਚ 25,000 ਰੁਪਈਆ ਦੋਵਾਂ ਦਾ ਜੀ। ਬਿਲਕੁਲ ਬਿਲਕੁਲ। ਲਓ ਦੋਸਤੋ, ਵੈਸੇ 25,000 ਆ ਜੋੜੀ ਵੀਰ ਕੋਈ ਲੈ ਲੈਂਦਾ, ਠੀਕ ਆ ਜੀ, ਕੱਟੇ ਕਿਸੇ ਵੀਰ ਨੇ ਲੈ ਕੇ ਜਾਣੀ ਆ, ਜੋੜੀ ਕਿਸੇ ਲੈਣੀ ਆ ਤੇ 25,000 ਦੇ ਵਿੱਚ ਮਿਲ ਜਾਣਗੇ। ਬਾਕੀ ਆਹ ਕੱਟਾ ਜਿਹੜਾ 14 ਮਹੀਨਿਆਂ ਦਾ, ਚੰਗਾ ਕਰਮ ਵਾਲਾ ਵੀ ਪਲਿਆ ਪਲੋਸਿਆ ਪੂਰਾ, ਕੋਈ 5-4 ਮਹੀਨੇ ਹੋਰ ਸਾਂਭਣ ਦੀ ਲੋੜ ਆ, ਰੇਹੜੀ ਵੀ ਲੱਗਣ ਦੇ ਬਿਲਕੁਲ ਲਾਇਕ ਆ, ਅੱਗੇ ਮਾਲ ਪਸ਼ੂਆਂ ਦੇ ਵਿੱਚ ਜੰਪ ਜੁੰਪ ਲਾਉਣ ਦੇ ਵੀ ਬਿਲਕੁਲ ਕਾਬਲ ਹੋ ਜਾਣਾ ਇਹਨੇ। ਇੱਕ 10 ਮਹੀਨਿਆਂ ਦਾ ਕੱਟਾ ਇਹ ਤੁਹਾਨੂੰ ਦਿਖਾਤਾ, ਇਹ 12,000 ਦੇ ਵਿੱਚ ਆ, ਠੀਕ ਆ। ਅਲੱਗ ਅਲੱਗ ਕੀਮਤ 12,000 ਆ, ਇੱਕ ਦੀ 17, ਇਕੱਠਾ ਵੈਸੇ ਵੀਰ ਕੋਈ ਸੌਦਾ ਮਾਰੂਗਾ 25,000 ਦੇ ਵਿੱਚ ਮਿਲ ਜੂਗੀ ਜੋੜੀ ਤੁਹਾਨੂੰ, ਵੈਸੇ 29,000 ਰੇਟ ਇਹਦਾ ਬਣਦਾ, ਤੇ ਇਹ ਦੋਵੇਂ ਕੱਟੇ ਵਿਕਾਊ ਆ। ਤੇ ਵੀਰ ਜੋ ਤੇ ਇੱਕ ਨੰਬਰ ਬੋਲ ਦਈਏ ਆਪਣੇ, 82-49-46-019 82-49-46-019 ਠੀਕ ਹੈ ਜੀ। ਹਾਂਜੀ, ਇਸ ਨੰਬਰ 'ਤੇ ਸੰਪਰਕ ਕਰ ਸਕਦੇ। ਠੀਕ ਹੈ ਜੀ। ਉਹ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜੋਧਾ, ਠੀਕ ਆ ਜੀ। ਘਰੇਲੂ ਮਾਲ ਸੀ ਅੱਜ ਵੀਰ ਦੇ ਕੋਲ, ਘਰੇਲੂ ਘਰ ਦੇ ਪਸ਼ੂਆਂ ਦੇ ਵਿੱਚੋਂ ਜਿਹੜੇ 4 ਨਾਗ ਸੇਲ ਕਰਦੇ ਪਏ ਨੇ, ਇੱਕ ਝੋਟੀ ਦਿਖਾਤੀ ਆ ਤੁਹਾਨੂੰ ਪੂਰੀ ਵਜਨ ਲੋੜ ਵਾਲੀ, ਚੰਗੀ ਵੱਡੇ ਕੱਦ ਕਾਠ ਦੇ ਵਿੱਚ, ਠੀਕ ਆ। ਤੇ ਇੱਕ ਵਹਿੜ ਦਿਖਾਤੀ ਆ ਪਲੂਣ ਬੱਚੀ ਨੇ ਸੂਣਾ ਪਹਿਲਾ ਸੂਆ, ਤੇ ਜੋੜੀ ਇੱਧਰ ਕੱਟਿਆਂ ਦੀ ਤੁਹਾਨੂੰ ਦਿਖਾਤੀ ਆ, ਠੀਕ ਆ ਜੀ। ਨੰਬਰ ਸਕਰੀਨ 'ਤੇ ਲੱਗ ਚੁੱਕਾ, ਨੰਬਰਾਂ 'ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।